चला दे। सत श्री अकाल सारिआं नूं, असीं अज बैठे हाँ लुधियाने ते बाई सुखप्रीत होणा कोले। बाई सुखप्रीत होणा नूं सारे जाणदे ने, बाई हुणी आर्टिस्ट आ। ते इन्हां ने मैनूं बाई राजपुरे ने दस्सिआ सी बाई सुखप्रीत होणा बारे आर्टिस्ट। तो इन्हां ने आर्टिस्ट चलो हैगे नाल ट्रैवलर भी आ, साडी थोड़ी जिही मत ऐ वी रल गई बाई होणा नाल। इन्हां ने 32 देश घूमे आ। कहिंदे दस्सो माड़ा जिहा थोड़े ट्रैवल बारे बाई। सो ओके जी, शुरू आ। वो यात्रा ऐ जी भी हर बंदा सोचता भी यार यात्रा महंगी भी है, जी दूर देशों जाना भी कि तरीका लाइए। सो मैं अपने बुरश ने जहाज बना लिया भी, ऐ बुरश ही उड्डा जाता बस उत्ते बैठे आप। कहने का मतलब भी बुरश तो जी कमाई की, एक मुल्क की कमाई दूए में ला दी, दूजे तीजे ला दी। इंग्लैंड पैसे कमाई वो कनेडा कर चले, कनेडा वाले आस्ट्रेलिया कर चले। एक टोआ पट्टिया कहता उन्होंने किमें भरया, कहता एक होर पट्ट लिया अगे। नहीं यही फार्मूला। एक बाई सुखप्रीत, तुहाडा अमरीका वाले वीजे की कहानी दस्यो, वह मैनू दसी सी मनजीत ने, वह माड़ी जी दस्यो संखेप च। वो बाई जी आवां भी देखो, मैं अमरीकन एम्बेसी गया, मैनू कहिंदा यार अंदड़िया जिहा मुंडा वीजा मंगण आया, पेंटिंगां पोंटिंगां दी माड़ी जी गल, अंग्रेज सीगा कोई। मैनू कहिंदा प्रॉपर्टी के पेपर दिखा, मैं कहा है नहीं। बैंक बैलेंस कित्थे है, मैं कहा यार इसे की बैंक बैलेंस हुंदा वा। मैं कहा मैं आर्टिस्ट हाँ यार देखना अमरीका। यार नहीं तेरे को कुछ भी नहीं है मुश्किल आ, मैं नहीं कहिंदा। उन्हें मैंने मोड़ता। हाँ जी, मैं 1.5 साल बाद फिर चलिया गया। अच्छा, और गोरी मैंने कहती तेन असं 1.5 साल पहले भी मोड़िया, कहती हूँ प्रॉपर्टी दिखा। मैं हूँ भी है नहीं, कहती बैंक बैलेंस। मैं यार इस उम्र च आर्टिस्ट तो हमेशा ही लोड़वंद होंगे। हाँ जी, फिर मैं उन्होंने पेंटिंगा दिखाने लग गया जी। उन्हें मैंने जोड़े क्वेश्चन पूछे ना कुदरती मेरे हक दे सी। मैंने कहती यूनो मोनालिजा की पेंटिंग सी, यूनो हू डिड मोनालिजा। मैं कहा लियोनार्डो डा विंची। वेयर इट सिचुएटेड, मैं कहा लूवर पैरिस। सारे क्वेश्चन वधिया। कहती तेरे साइन चैक करा किते। फिर एक मॉडल का पेंटिंग सी, मॉडल की दिखाई अमेरिकन। कहती इन तू मिले? मैं कहा ना, मैं इनू कितों मिलना, मैंने वधिया लगी, मैं बनाती पेंटिंगा देखी गई थी। एंड च मदर टेरेसा दिखाती मैं तो उन्होंने। मैं जी मदर टेरेसा देख के उन्होंने पता नहीं की होया, उन्हें बड़ा अफसर बुलाया। कहते लुक दिस गाय ब्रॉट दिस मदर टेरेसा, ही डिड दैट। कहती तू मिलिया इनू? मैं कहा मैं सच बोलूँ मैं मिलिया नहीं, दिल तमन्ना सी, पर मैं किसी किताब चो देख के बनाई है। कहती भी बहुत वधिया, उन्हें सारे मैसी नूं दिखाई जी। मुड़ के गोरे अफसर ने उन्हें दूर होना कोई इशारा किया, उन्हें पता नहीं की समझे, उन्हें पेपर से गोला जहा बाह के जोर की मोहर मारी। मैं डर गया भी जी, मैं कहना मोहर लाती व्यापकों ने लिया, तेरे मोहर लाती नहीं दिता है ना। हाँ जी, पर वो मोहर सी भी यूर अलाउड टू गो टू यूनाइटेड स्टेट फॉर नैक्सट 6 मंथ्स, वीजा फीस जमा करा। मेरे समझ ना आए। हाँ जी, मेरी फीस भी घट गई 200 रुपये। अच्छा, सोचो अमरीका वीजा दे रहा बंदे की फीस घटी हुई है, नहीं बैंक बैलेंस कितना शो होने। पर उन्होंने मैंने मतलब कि गिफ्ट मिलया, आप लॉस एंजल्स उतर गए जी। फिर हाँ जी, बस यही होंगी है जी कहानी, जिम्मे लाटरी है, लाटरी पट्टी गई बस, टाइम सिर पट्टी गई। बिल्कुल बाई हुणा नाल लंबी गलबात कदे फिर करांगे। इन्हां कोले बैठे सीगे ते इन्हां दीआं बणाईआं होईआं पेंटिंग्स देखी जांदे आ। ते इन्हां चों लाहौर दरबार, महाराजा रणजीत सिंह दरबार दी इक पेंटिंग बनाई हुई आ, ते आपां ओह बाई हुणी नाल नाल दस्सणगे, डिस्क्राइब करनगे, आपां ओह देखदे आ। चलो आ जाओ जी। चलो वीरे दस्सो जी इहदे बारे। सो देखो 1832 दे नेड़े तेड़े चल रहे जी। लाहौर च 12 दरी दे विच दरबार लगे, हर हफ्ते लगता सी दरबार। महाराजा रणजीत सिंह बैठ गए आके। हाँ जी, जिहड़े उन्होंने मेन मंत्री अहलकार, उन्होंने बड़ा मुंडा है ना, होर सारे उन्होंने नाल बैठे ने जी। बाकी लाइन लगी हुई है मिलने वालों की, किसी ने नौकरी लैनी है, किसी ने इनाम लैना, किसी ने शिकायत लानी है जी भाई। सो दो कजाकिस्तानी उज़्बेकिस्तानी आए आ, वह अफगानिस्तान की कुछ स्ट्रैटेजी की गल करन आए आ, उन्होंने गलबात हो रही है। महाराजा बड़े ध्यान में सुनते हुए हरी सिंह नलूए कुछ पूछ रहे हैं। हाँ जी, नाल फॉरन मिनिस्टर फकीर अजीजुद्दीन बैठे आ, बहुत सियाने, ठीक है जी। उन्हों का परसनल डॉक्टर मार्टिन होनेनबर्गर खड़ा वा जी। इतने शाम सिंह अटारी वाला खड़ा, देखो इन्हों का, इन्हों की कुड़ी व्याई सी कंवर नौ निहाल सिंह, आ खड़ा कंवर नौ निहाल जी भाई। इन्हें छज्जा डिगया सी नाल उधम सिंह डोगरा, तो ये इकट्ठे मरे जी। तो ये शेर सिंह बड़ा दलेर मुंडा उन्हों का जी। तो आ लैंड संधा वाली साजिश कर रहे हैं, देखो रणजीत सिंह के खिलाफ इन्होंने शेर सिंह ने गोली मारी थी। अकाली फूला सिंह किन्ने मशहूर हुए ने जी, देखो लाल टेकरी पहाड़ी ते इन्हां दी समाध है। बिल्कुल जी। तो उन्होंने बड़ा मुंडा खड़क सिंह जिहड़ा सिर्फ 9 महीने राज कर सकिया जी। तो जसवंतराव होलकर मराठा जिहड़ा हार गया सी अंग्रेजां तों, भज के लाहौर आ गया सी, पोलीटिकल सैलम लई आ उहने, उह वी महाराजा कोल आ के शरण लई बैठा जी। इस तों बाद सारे अंग्रेज ने जिहड़े फ्रेंच सी ज़्यादा, अलार्ड है, जैको क्लैमेंट आ, इटली का अविता बील है, कोई स्कॉटिश ट्रैवलर आ, आ हॉलैंड का वान कोटलैंड आ, ए WH फोक्स है जिन्होंने मंडी च कतल किया सी जी भाई। सो अमूटो है, अडीला फो है, अडीला रूश है, ये सारे महाराजा के
ਆਫੀਸਰ ਸੀਗੇ, ਕਿਸੇ ਨੂੰ ਕਿਹੜੇ ਏਰੀਏ 'ਚ ਲਾਇਆ ਸੀ, ਕੋਈ ਕਿਸੇ ਚੀਜ਼ ਦਾ ਮਾਹਰ ਸੀ, ਕੋਈ ਘੋੜਿਆਂ ਦਾ ਮਾਹਰ ਸੀ, ਇਹਨਾਂ ਸਾਰਿਆਂ ਨੂੰ ਦਾੜੀ, ਤੁਸੀਂ ਦੇਖੋ ਦਾੜੀ ਸਭ ਦੇ ਹੈ, ਮਹਾਰਾਜਾ ਦਾ ਰੂਲ ਸੀ ਵੀ ਦਾੜੀ ਸਭ ਨੂੰ ਰੱਖਣੀ ਪਊਗੀ, ਧਰਮ ਆਪਣਾ ਆਪਣਾ ਰੱਖੋ, ਬਿਲਕੁਲ ਕਿਸੇ ਦਾ ਧਰਮ ਨਹੀਂ ਬਦਲਦੇ, ਬਿਲਕੁਲ। ਸੋ ਮਹਾਰਾਜਾ ਨੇ ਇਹ ਰੂਲ ਰੱਖਿਆ ਸੀ ਵੀ ਦਾੜੀ ਤੁਹਾਨੂੰ ਛੱਡਣੀ ਪਊ, ਕਿਉਂਕਿ ਸਾਡੇ ਸੋਲਜਰ ਇਹ ਫੀਲ ਨਾ ਕਰਨ ਵੀ ਯਾਰ ਇਹ ਤਾਂ ਸਫਾ ਚੱਟਦੇ ਸਾਨੂੰ ਇਸ ਤਰ੍ਹਾਂ ਦਾ। ਅਤੇ ਉਹ ਤੋਂ ਬਾਅਦ ਜੇ ਤੁਸੀਂ ਆਹ ਤਿੰਨ ਘੋੜੇ ਕੋਈ ਪਠਾਣ ਵੇਚਣ ਆਇਆ ਜੀ, ਠੀਕ ਆ, ਘੋੜੇ ਆਪਸ 'ਚ ਬੰਨੇ ਹੋਏ ਆ, ਉਹ ਲੜ ਪਏ ਜਾਂ ਲੱਤ ਉਹ ਦਲੱਤਾਂ ਮਰਿਆ, ਫਰੂਟ ਸੈਲਰ ਦਾ ਫਰੂਟ ਡਿੱਗ ਪਿਆ, ਇਹ ਕੋਈ ਰਾਜਾ ਆਇਆ ਖਜ਼ਾਨਾ ਲੈ ਕੇ, ਉਹਨੇ ਖਜ਼ਾਨਾ ਪੇਸ਼ ਕਰਨਾ ਆ, ਆਹ ਗੁਲਾਬ ਸਿੰਘ ਡੋਗਰਾ, ਧਿਆਨ ਸਿੰਘ ਡੋਗਰਾ, ਸੁਚੇਤ ਸਿੰਘ ਡੋਗਰਾ, ਇਹਨਾਂ ਦਾ ਬੇਟਾ ਹਰੀ ਸਿੰਘ ਡੋਗਰਾ, ਦੇਖੋ ਬਹੁਤ ਜੀ ਬਾਈ, ਇਹ ਕੋਈ ਪਠਾਨ ਨੂੰ ਰਾਈਫਲ ਆ ਉਹਦੇ ਕੋਲ ਗਿਫਟ ਕਰਨ ਆਇਆ, ਕੋਈ ਸਿੰਗਰ ਉਹ ਆਪਣੇ ਬੇਟੇ ਨੂੰ ਲੈ ਕੇ ਆਇਆ, ਉਹ ਸਾਜ ਵਜਾਊਗਾ, ਬੇਟਾ ਨੱਚੂਗਾ, ਹੋ ਸਕਦਾ ਉਹਨਾਂ ਨੂੰ ਕੋਈ ਹੀਰਾ ਨਾਮ 'ਚ ਮਿਲ ਜੇ, ਬਿਲਕੁਲ ਜੀ, ਦੋ ਨਾਮੀ ਚੋਰ ਫੜੇ ਗਏ ਆ ਨਾਲ ਪੁਲਿਸ ਵਾਲਾ ਵਾ, ਇਹਨਾਂ ਨੂੰ ਪੇਸ਼ ਕੀਤਾ ਜਾਊਗਾ, ਕੋਈ ਤੀਰ ਅੰਦਾਜ਼ ਆ ਉਹਨੂੰ ਇਨਾਮ ਮਿਲਣਾ, ਕੋਈ ਭਲਵਾਨ ਜਿੱਤਿਆ ਉਹਨੂੰ ਅੱਜ ਇਨਾਮ ਮਿਲਣਾ, ਬਿਲਕੁਲ, ਪੰਜ ਸਿੰਘ ਖੜੇ ਨੇ ਦੇਖੋ ਕਿੰਨੀ ਸ਼ਾਨ ਨਾਲ, ਠੀਕ ਹੈ, ਹਾਥੀਆਂ ਦੇ ਉੱਤੇ ਨਵੇਂ ਜੰਮੇ ਬੱਚੇ ਲਿਆਂਦੇ ਗਏ ਤਾਂ ਕਿ ਮਹਾਰਾਜਾ ਉਹਨਾਂ ਨੂੰ ਆਸ਼ੀਰਵਾਦ ਦੇ ਸਕੇ, ਬਿਲਕੁਲ ਵੀਰੇ, ਫਿਰ ਕੋਈ ਵਾਰ ਔਰਫਨ ਹੈ, ਕੋਈ ਆਪਣਾ ਬੋਲਣ ਵਾਲਾ ਤੋਤਾ ਲੈ ਕੇ ਆਇਆ ਫੜ ਕੇ, ਵੀ ਤੋਤਾ ਬੋਲਦਾ, ਸਤਿ ਸ਼੍ਰੀ ਅਕਾਲ ਬੁਲਾਊਗਾ ਮਹਾਰਾਜਾ ਨੂੰ ਇਨਾਮ ਮਿਲੂ, ਬਿਲਕੁਲ ਜੀ, ਹਾਥੀਆਂ ਤੋਂ ਗਿਫਟ ਲਾਏ ਜਾ ਰਹੇ ਨੇ। ਸੋ ਕੋਈ ਨਿੰਘ ਸਿੰਘ ਫਰੀ ਆਰਮੀ ਜਿਹਨਾਂ ਨੂੰ ਅੰਗਰੇਜ਼ ਕਹਿੰਦੇ ਸੀ ਵੀ ਇਹ ਕਿਸੇ ਰੂਲ ਐਂਡ ਰੈਗੂਲੇਸ਼ਨ 'ਚ ਨਹੀਂ ਸੀ ਆਉਂਦੇ, ਅੰਗਰੇਜ਼ਾਂ ਨੇ ਇਹਨਾਂ ਦਾ ਨਾਂ ਫਰੀ ਆਰਮੀ ਰੱਖਿਆ ਹੋਇਆ ਸੀ, ਹਾਂਜੀ, ਜਦੋਂ ਲੋੜ ਹੁੰਦੀ ਸੀ ਰਣਜੀਤ ਸਿੰਘ ਨਾਲ ਲੜਨ ਚਲੇ ਜਾਂਦੇ ਸੀ, ਨਹੀਂ ਤਾਂ ਰਣਜੀਤ ਸਿੰਘ ਨੂੰ ਕਹਿੰਦੇ ਉਹ ਕਾਣਿਆ ਪਰੇ ਚੱਲ ਤੂੰ, ਹਾਂ ਬਿਲਕੁਲ। ਸੋ ਇਹ ਫਰੀ ਆਰਮੀ ਸੀ, ਇਹਨਾਂ ਨੂੰ ਹਮੇਸ਼ਾ ਫਰੀ ਆਰਮੀ ਲਿਖਿਆ ਜਾਂਦਾ। ਅਤੇ ਜੇ ਹੁਣ ਇੱਧਰ ਨੂੰ ਦੇਖੀਏ ਤਾਂ ਦੇਖੋ ਫਕੀਰ ਨੂਰੂਦੀਨ ਵੀ ਹੈ ਜੀ, ਫਕੀਰ ਹਰੀਦਾਸ ਵੀ ਹੈ, ਤਾਂਤਰਿਕ ਟਾਈਪ ਸੀਗਾ, ਇਹ ਬੜਾ ਕੰਟਰੋਵਰਸ਼ੀਅਲ ਰਿਹਾ। ਅਤੇ ਇੱਥੇ ਹੂਗਲ ਹੈ ਜਿਹੜਾ ਮਹਾਰਾਜਾ ਦਾ ਲੈਲੀ ਘੋੜਾ ਸੀ ਨਾ ਬੜਾ ਮਸ਼ਹੂਰ, ਇਹੀ ਦਿਖਾਉਂਦਾ ਹੁੰਦਾ ਸੀ ਅੰਗਰੇਜ਼, ਆਸਟਰੀਆ ਦਾ ਸੀ ਇਹਦਾ, ਵਾਇਨਾ 'ਚ ਬੋਟੈਨੀਕਲ ਗਾਰਡਨ ਵੀ ਸੀ, ਠੀਕ ਹੈ, ਇੱਥੇ ਆ ਹੁਣ ਹੈਗਾ ਜਨਰਲ ਕੋਰਟ ਹੈ, ਇਹਨੇ ਫਾਜ਼ਿਲ ਆਜ਼ਮ ਜ਼ੂ ਨਾਲ ਵਿਆਹ ਕਰਾਇਆ ਹੋਇਆ ਸੀ ਲਾਹੌਰ ਦੀ ਮੁਸਲਮਾਨ ਕੁੜੀ ਨਾਲ। ਇਹ ਦੇਖੋ ਆਹ ਦੇਖੋ ਸਾਊਦੀ ਅਰਬ ਤੋਂ ਕੋਈ ਸ਼ੇਖ ਆਇਆ ਖਜੂਰਾਂ ਦਾ ਵਪਾਰ ਕਰਨ, ਉਹਦੇ ਕੋਲ ਸਮਝੌਤੇ ਦੇ ਕਾਗਜ਼ ਆ, ਇੱਧਰ ਫਕੀਰ ਅਜ਼ੀਜ਼ੂਦੀਨ ਕੋਲ ਕਾਗਜ਼ ਨੇ, ਇਹ ਆਪਣੇ ਖਜੂਰਾਂ ਵੇਚਣ ਲਈ ਕੋਈ ਸਮਝੌਤਾ ਕਰੂਗਾ, ਇਹ ਲਹਿਣਾ ਸਿੰਘ ਸੰਧਾ ਵਾਲੇ। ਆਹ ਦੇਖੋ ਸ਼ੇਰ ਮੁਹੰਮਦ ਖਾਂ ਪਠਾਣ ਗਵਰਨਰ ਉੱਥੇ ਦਾ ਪਿਸ਼ਾਵਰ ਦਾ ਨਲੂਏ ਨੇ ਲਾਇਆ ਸੀ, ਉਹ ਆਪਣੇ ਬੱਚਿਆਂ ਸਮੇਤ ਆਇਆ, ਆ ਜਿਵੇਂ ਦੇਖੋ ਬਾਲ ਬਾਹਰ ਕੱਢ ਕੇ ਪਠਾਣ ਬੱਚੇ ਇੱਦਾਂ ਪੱਗ ਬੰਨਦੇ ਆ, ਬਿਲਕੁਲ, ਆਪਣੇ ਉਹ ਮੁੰਡਾ ਸਿੰਗਰ ਸਰਤਿੰਦਰ ਸਰਤਾਜ ਇੱਦਾਂ ਸੱਜ ਕੇ ਰਹਿੰਦਾ, ਹਾਂਜੀ, ਇਹ ਪਠਾਣਾਂ ਦਾ ਸਟਾਈਲ ਹੈ, ਬਿਲਕੁਲ, ਇਰਾਨੀਅਨ ਪਠਾਣ ਅਫਗਾਨ ਸਟਾਈਲ ਹੈ ਇਹ, ਜੀ ਜੀ ਜੀ, ਅਤੇ ਸਟਾਈਨਬਖ ਹੈ, ਜਨਰਲ ਵੈਂਚੁਰਾ ਵਾ, ਇਹ ਕੋਈ ਅੰਗਰੇਜ਼ ਆਇਆ ਸੀ ਨੌਕਰੀ ਲੈਣ, ਨੌਕਰੀ ਨਹੀਂ ਸੀ ਮਿਲੀ, ਫਿਰ ਲੁਧਿਆਣੇ ਸ਼ੋਲਾਂ ਦਾ ਵਪਾਰ ਕਰਨ ਲੱਗ ਗਿਆ ਸੀ ਜੀ, ਇੱਥੇ ਇਹਦੀ ਕਬਰ ਹੈ, ਠੀਕ ਹੈ, ਇੱਥੇ ਗੌਰਮੈਂਟ ਕਾਲਜ ਕੋਲ, ਇਹਦੇ ਬੱਚਿਆਂ ਦੀ ਕਬਰਾਂ ਵੀ ਇੱਥੇ ਹੀ ਨੇ ਜੀ। ਅਤੇ ਇਹ ਚਲੋ ਅੰਗਰੇਜ਼ ਤਾਂ ਹੋਰ ਵੀ ਬੜੇ ਸੀਗੇ ਜਿਹੜੇ 'ਚ ਨਹੀਂ ਵੀ ਹੋਣੇ ਜੀ ਬਾਈ, ਅਤੇ ਇਹ ਤੋਂ ਬਾਅਦ ਦੇਖੋ ਜਿਵੇਂ ਦੋ ਭਰਾ ਨੇ, ਕਿੰਨੇ ਸੋਹਣੇ ਲੱਗ ਰਹੇ ਦੇਖੋ, ਦੋ ਪਠਾਣ ਭਰਾ ਨੇ, ਦੋ ਬਲੋਚ ਭਰਾ ਨੇ, ਕਈ ਸਾਰੀਆਂ ਕੌਮਾਂ ਦੇ ਬੰਦੇ ਕੰਮ ਕਰਦੇ ਸੀ, ਇਹ ਬੜਾ ਵਧੀਆ ਇੱਕ ਸੈਕੂਲਰ ਰਾਜ ਸੀ ਜਿਹ 'ਚ ਹਰ ਧਰਮਾਂ ਦੇ, ਹਰ ਜਾਤ ਦੇ, ਹਰ ਏਰੀਏ ਦੇ ਬੰਦੇ ਬੜੇ ਮਿਲਵਰਤਨ ਨਾਲ ਰਹਿੰਦੇ ਸੀ। ਜਿਹੜਾ 40-50 ਸਾਲ ਇਹ ਰਾਜ ਰਿਹਾ ਜੀ, ਉਹਦੇ ਨਾਲ ਇੰਡੀਆ ਨੂੰ ਵੀ ਸ਼ਾਂਤੀ ਰਹੀ, ਪਠਾਣ ਵੀ ਨਹੀਂ, ਉੱਧਰੋਂ ਅਫਗਾਨਿਸਤਾਨ ਵੱਲੋਂ ਵੀ ਕੋਈ ਅਟੈਕ ਨਹੀਂ ਹੋਇਆ, ਕਹਿਣ ਦਾ ਮਤਲਬ ਇਹ ਪੂਰੇ ਇੰਡੀਆ ਦਾ ਇੱਕ ਬੜਾ ਹੀ ਗੋਲਡਨ ਪੀਰੀਅਡ ਸੀ ਜੀ ਬਾਈ। ਕਿਸੇ ਨੂੰ ਰਣਜੀਤ ਸਿੰਘ ਮਹਾਰਾਜਾ ਨੇ ਫਾਂਸੀ ਨਹੀਂ ਦਿੱਤੀ, ਚਾਹੇ ਰਣਜੀਤ ਸਿੰਘ ਨੂੰ ਬੜਾ ਕੰਟਰੋਵਰਸ਼ੀਅਲ ਮੰਨ ਕੇ ਲੋਕ ਉਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਕਰੈਕਟਰ ਦੇ ਖਿਲਾਫ ਜਾਂ ਕਈ ਗੱਲਾਂ ਇੱਧਰ ਉੱਧਰ ਕਰ ਲੈਂਦੇ ਆ ਸੀ, ਜੇ ਉਹਨਾਂ 'ਚ ਨਾ ਵੀ ਪਈਏ, ਹਾਂਜੀ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਇੰਨਾ ਵਧੀਆ ਸੈਕੂਲਰ ਰਾਜ ਦਿੱਤਾ ਜਿਹਦੀਆਂ ਗੱਲਾਂ ਅੱਜ ਤੱਕ ਕਰਦੇ ਨੇ, ਉਦੋਂ ਤਾਂ ਆਪਾਂ ਤਾਂ ਹੁਣ ਤਾਂ 2% ਉਹ ਤਾਂ 2 ਵੀ ਨਹੀਂ ਸੀਗੇ, ਬਿਲਕੁਲ ਜੀ, ਇੰਨੇ ਡੇਂਜਰਸ ਉਦੋਂ ਮਾਹੌਲ ਹੁੰਦਾ ਸੀ, ਘੋੜਿਆਂ ਤਲਵਾਰਾਂ ਦੀ ਲੜਾਈ ਸੀ, ਪਰ ਉਹਦੇ ਵਿੱਚ ਵੀ ਆਪਣੇ ਥੋੜੇ ਜਿਹੇ ਬੰਦਿਆਂ ਨੇ ਸਿਰਫ ਏਕਾ ਦਿਖਾ ਕੇ ਜੀ ਕਿੰਨਾ ਵਧੀਆ ਗੋਲਡਨ ਪੀਰੀਅਡ ਰਾਜ। ਚਲੋ ਹੁਣ ਅਸੀਂ ਕਹਿ ਸਕਦੇ ਹਾਂ ਵੀ ਕੋਹੀਨੂਰ ਹੀਰਾ ਇੰਗਲੈਂਡ ਦੀ ਰਾਣੀ ਸਾਡੇ ਕੰਵਰ ਦਲੀਪ ਸਿੰਘ ਤੋਂ ਲੈ ਕੇ ਗਈ, ਕਿਵੇਂ ਲੈ ਗਈ, ਲੈ ਗਈ, ਉਹ ਛੱਡੋ ਉਹਨਾਂ ਗੱਲਾਂ ਨੂੰ, ਹੈ ਨਾ, ਅੱਜ ਇੰਗਲੈਂਡ ਦੇ ਵਿੱਚੋਂ ਦਿਖਾਇਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਵੀ ਤਾਂ ਪੁੱਛਿਆ ਜਾਂਦਾ ਆਇਆ ਕਿੱਥੋਂ, ਵੀ ਸਾਡਾ ਨਾਂ ਲਿਆ ਜਾਂਦਾ ਨਾ, ਬਿਲਕੁਲ ਜੀ। ਅਤੇ ਬਾਕੀ ਬਾਈ ਜੀ ਦਰਬਾਰ ਲੱਗਿਆ ਹਰ ਹਫ਼ਤੇ ਲੱਗਦਾ ਸੀ, ਠੀਕ ਹੈ ਜੀ, ਰਾਜਿਆਂ ਦੇ ਰਾਜ ਆਉਂਦੇ ਨੇ ਜੀ, ਰਾਜੇ ਬਦਲ ਜਾਂਦੇ ਨੇ, ਏਰੀਏ ਬਦਲ ਜਾਂਦੇ ਨੇ, ਹਾਂਜੀ, ਕਦੇ ਕਿਸੇ ਦਾ ਰਾਜ ਹੁੰਦਾ, ਪਰ ਚਲੋ ਸਾਡਾ ਇਹ ਗੋਲਡਨ ਪੀਰੀਅਡ ਸੀ, ਸੋ ਅਸੀਂ ਬੜੇ ਮਾਣ ਨਾਲ ਇਹਨੂੰ ਯਾਦ ਕਰਦੇ ਹਾਂ, ਹਰ ਬੱਚੇ ਨੂੰ ਇਹਦੇ ਬਾਰੇ ਸਟੱਡੀ ਕਰਨਾ ਚਾਹੀਦਾ ਜੀ ਜੀ। ਤੇ ਬਾਈ ਤੁਸੀਂ ਇਹ ਦੱਸੋ ਇਹ ਕਿੰਨੇ ਸਮੇਂ 'ਚ ਤੁਸੀਂ ਪੇਂਟਿੰਗ ਬਣਾਈ ਹੋਈ ਹੈ ਇਹ? ਦੇਖੋ ਵੈਸੇ ਤਾਂ ਇੱਦਾਂ ਦੀ ਪੇਂਟਿੰਗ ਨੂੰ ਸਾਲ ਲੱਗ ਜਾਂਦਾ, ਇਹ ਤਸਵੀਰ ਮੈਂ 2017 'ਚ ਸ਼ੁਰੂ ਕੀਤੀ ਸੀ, ਹੌਲੀ ਹੌਲੀ ਲੱਗਿਆ ਰਿਹਾ ਇਹਨੂੰ ਮੈਂ, ਠੀਕ ਹੈ ਜੀ, ਇਹ ਹੁਣ 2021 'ਚ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਪੂਰੀ ਕੀਤੀ ਹੈ, ਸੋ 4.5 ਸਾਲ ਲੱਗ ਗਏ ਜੀ। ਠੀਕ ਹੈ ਠੀਕ ਹੈ, 4.5 ਸਾਲਾਂ ਦੇ ਵਿੱਚ ਬਾਈ ਹੁਣਾਂ ਨੇ ਇਹ ਤਸਵੀਰ ਬਣਾਈ ਆ, 2017 ਤੋਂ ਬਣਾਇਆ ਮੈਂ ਦਰਬਾਰ ਕਈ ਵਾਰੀ ਆ, ਪਰ ਇਹ ਮੇਰਾ ਫਾਈਨਲ ਦਰਬਾਰ ਆ, ਮੈਂ ਸਾਰੇ ਦਰਬਾਰ ਰਲਾ ਰਲੂ ਕੇ ਸਾਰੀਆਂ ਕਿਤਾਬਾਂ ਫਰੋਲ ਕੇ ਇੰਗਲੈਂਡ ਦੀਆਂ, ਇੱਧਰੋਂ ਉੱਧਰੋਂ ਜਿੱਥੋਂ ਜਿੱਥੋਂ ਵੀ ਮੈਨੂੰ ਹਰੀ ਸਿੰਘ ਨਲੂਏ ਦੀ ਵੀ ਜਾਂ ਮੈਨੂੰ ਅਕਾਲੀ ਫੂਲਰ ਸਿੰਘ ਦੀ ਛੋਟੀ ਜਿਹੀ ਤਸਵੀਰ ਵੀ ਮਿਲੀ, ਉਹਨੂੰ ਵੀ ਮੈਂ ਮੈਚ ਕੀਤਾ, ਮੈਂ ਤੁੱਕਾ ਲਾ ਕੇ ਨਹੀਂ ਕੋਈ ਵੀ ਚੀਜ਼ ਕੀਤੀ ਜੀ ਬਾਈ।
ਬਾਈ ਹੁਣਾਂ ਦੀ ਕਿਤਾਬ ਵੀ ਆ ਵੀਜ਼ਾ ਕੇ ਰੱਬ। ਹਾਂਜੀ 2005 ਚ ਰਿਲੀਜ਼ 2005 ਚ ਰਿਲੀਜ਼ ਹੋਈ ਆ। ਅਸੀਂ ਕਿਤਾਬ ਲੈਣ ਆਏ ਸੀ ਅੱਜ ਬਾਈ ਹੁਣਾਂ ਕੋਲ, ਕਿਤਾਬ ਪੜਾਂਗੇ ਤੇ ਉਹਦੇ ਬਾਅਦ ਇੱਕ ਮੁਕੰਮਲ ਗੱਲਬਾਤ ਵੀ ਜ਼ਰੂਰ ਕਰਾਂਗੇ ਇਹਨਾਂ ਨਾਲ। ਕੋਈ ਨਹੀਂ ਜੀ, ਫੇਰ ਆ ਜਿਓ ਤੇ ਫਿਰ ਚੁੰਝਾਂ ਪੜਾ ਲਾਂਗੇ। ਫਿਰ ਚੁੰਝਾਂ ਪੜਾਵਾਂਗੇ ਬਾਈ ਆਪਾਂ। ਇਹ ਗੱਲਾਂ ਬਹੁਤ ਨੇ ਜੀ, ਗੱਲਾਂ ਨਹੀਂ ਮੁੱਕਦੀਆਂ, ਗੱਲਾਂ ਨਹੀਂ ਮੁੱਕਦੀਆਂ। ਆਪਣੀ ਆਦਤ ਆ ਜੀ, ਆਪਾਂ ਗੱਲਾਂ ਕਰੀਏ ਮੂੰਹ ਤੇ ਆ ਜਾ ਦੂਤਾਂ ਵਾਲੇ ਖੂਹ ਤੇ। ਮੈਨੂੰ ਆਦਤ ਆ ਮੂੰਹ ਤੇ ਗੱਲਾਂ ਕਰਦੀ, ਮੈਨੂੰ ਮੋਬਾਈਲ ਤੇ ਗੱਲ ਕਰਕੇ ਇੰਨਾ ਨਜ਼ਾਰਾ ਨਹੀਂ ਆਉਂਦਾ ਜੀ। ਮੇਰੇ ਦੋਸਤ ਬੜੀ ਤਕਲੀਫ ਕਹਿੰਦੇ ਨੇ ਮੇਰੇ ਨਾਲ ਕਿ ਸਾਡਾ ਨਾ ਮੋਬਾਈਲ ਤੇ ਗੱਲਾਂ ਨਹੀਂ ਮਾਰਦਾ। ਇੱਕ ਬਾਈ ਹੁਣਾਂ ਦੀ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਬਾਈ ਹੁਣਾਂ ਕੋਲੇ ਮੋਬਾਈਲ ਨਹੀਂ ਹੈਗਾ। ਅਸੀਂ ਜਿੱਦਣ ਕਿਤਾਬ ਮਨਜੀਤ ਦੀ ਤੀਵੀਆਂ ਦੀ ਜਨ ਰਿਲੀਜ਼ ਕੀਤੀ ਸੀਗੀ, ਅਸੀਂ ਇਕੱਠੇ ਹੋਏ ਸੀਗੇ ਪੁਆਧ ਦੇ ਵਿੱਚ ਉੱਥੇ ਰਾਜਪੁਰੇ ਦੇ ਪਰਲੇ ਪਾਸੇ। ਉੱਥੇ ਬਾਈ ਹੁਣਾਂ ਨੂੰ ਜਦੋਂ ਅਸੀਂ ਮਿਲੇ, ਸਾਡਾ ਲੇਹ ਲਦਾਖ ਕਰਕੇ ਥੋੜ੍ਹਾ ਜਿਹਾ ਬਾਈ ਹੁਣੀ ਸਾਡੇ ਬਾਰੇ ਵੀ ਜਾਣਦੇ ਸੀਗੇ, ਅਤੇ ਜਦੋਂ ਮੈਂ ਪੁੱਛਿਆ ਮੈਂ ਕਿਹਾ ਬਾਈ ਨੰਬਰ, ਕਹਿੰਦੇ ਨੰਬਰ ਤਾਂ ਹੈ ਨਹੀਂ, ਵਿਜ਼ਿਟਿੰਗ ਕਾਰਡ ਹੈਗਾ, ਲੈਂਡਲਾਈਨ ਹੈਗਾ, ਘਰ ਫੋਨ ਤੂੰ ਉਹਤੇ ਫੋਨ ਕਰ ਲਿਆ ਕਰੀ ਜੇ ਲੋੜ ਪਵੇ, ਅਤੇ ਜਾਂ ਬਾਈ ਹੁਣਾਂ ਦਾ ਜੀਮੇਲ ਆ, ਈਮੇਲ ਐਡਰੈਸ ਆ, ਤੂੰ ਉਹਤੇ ਮੈਨੂੰ ਫੋਨ ਕਰ ਲਈ। ਸੋ ਮੇਲ 'ਤੇ ਸਾਡੀ 4-5 ਦਿਨ ਗੱਲਬਾਤ ਹੋਈ ਸੀਗੀ, ਅਸੀਂ ਇੱਧਰ ਆਉਣਾ ਸੀ, ਫਿਰ ਅੱਜ ਸਵੇਰੇ ਫੋਨ ਕੀਤਾ ਸੀ ਲੈਂਡਲਾਈਨ 'ਤੇ ਅਤੇ ਇਵੇਂ ਮਿਲੇ ਹਾਂ, ਅਤੇ ਬਹੁਤ ਚੰਗਾ ਲੱਗਿਆ ਬਾਈ ਮਿਲ ਕੇ। ਦੇਖੋ ਤੁਸੀਂ ਲੇਹ ਲਦਾਖ ਦੀ ਯਾਤਰਾ ਕੀਤੀ ਹੈ ਸਾਈਕਲ 'ਤੇ ਜੀ ਬਾਈ, ਇਹ ਇਸ ਯਾਤਰਾ ਨੂੰ ਕਿੰਨੇ ਨਵੇਂ ਬੱਚੇ ਫੋਲੋ ਕਰਨਗੇ, ਕਿੰਨੇ ਐਡਵੈਂਚਰਸ ਬੱਚੇ ਪੈਦਾ ਹੋਣਗੇ। ਮੈਂ ਸਮੂਹ ਪੰਜਾਬ ਦੇ NRI ਜਾਂ ਹੋਰ ਪੜ੍ਹੇ ਲਿਖੇ ਬੁੱਧੀਜੀਵੀਆਂ ਨੂੰ ਇੱਕ ਸੁਨੇਹਾ ਦਊਂਗਾ, ਜਦੋਂ ਵੀ ਕੋਈ ਬੱਚੇ ਨਵੀਂ ਐਫਰਟ ਕਰਦੇ ਉਹਦਾ ਨੋਟਿਸ ਲਿਆ ਕਰੋ, ਉੱਤੇ ਸਨਮਾਨ ਸਹੀ ਮੈਂ ਬੰਦਿਆਂ ਦਾ ਕਰਿਆ ਕਰੋ, ਜਿਨ੍ਹਾਂ ਨੂੰ ਆਪ ਨੇ ਕਹਿਣਾ ਪਵੇ ਸਾਡਾ ਸਨਮਾਨ ਕਰੋ ਜੀ ਬਾਈ। ਅਤੇ ਹੁਣ ਜਿਵੇਂ ਬਾਈ ਜੀ ਗਏ ਨੇ, ਹੈ ਨਾ, ਤੁਸੀਂ ਇਹ ਨੋਟਿਸ 'ਚ ਰੱਖੋ ਵੀ ਕੋਈ ਆਪਣਾ ਪਿੰਡੋਂ ਮੁੰਡੇ ਲਦਾਖ ਤੱਕ ਸਾਈਕਲ 'ਤੇ ਜਾ ਕੇ ਆਏ ਨੇ, ਤਾਂ ਉਹਨਾਂ ਨੂੰ ਸਾਈਕਲ ਦੀ ਲੋੜ ਨਵੇਂ ਦੀ ਹੋ ਸਕਦੀ ਹੈ, ਕੋਈ ਹੋਰ ਇਕੁਪਮੈਂਟ ਕਿੰਨੀ ਤਰ੍ਹਾਂ ਦੇ ਹੁੰਦੇ ਨੇ, ਆਪਾਂ ਰਲ ਮਿਲ ਕੇ ਇੱਕ ਦੂਜੇ ਦਾ ਮਸਲਾ ਹੱਲ ਕਰਨਾ ਨਾ। ਬਿਲਕੁਲ ਬਿਲਕੁਲ। ਸੋ ਇਹ ਨੋਟਿਸ 'ਚ ਰੱਖਿਆ ਕਰੋ, ਐਵੇਂ ਨਾ ਆਪਾਂ ਵੀਡੀਓ ਦੇਖ ਦਿਓ ਕਿ ਚੁੱਪ ਕਰ ਜਾਓ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।